दीप सिद्धू वो कहिंदा सी ना वहा वहिंदा है अंदोलन दा वेग हुंदा है ये अकाल पुरख वाहिगुरु आपे करांदा है अकाल पुरख वाहिगुरु आपे लै जांदा है अंदोलन आपे चलदे ने ये जज्बात ने इन्हां जज्बातां नूं समझो जज्बाती होके कदे दीप फैसले किते जांदे है दीप सिद्धू नूं कोई पुछे भी जज्बाती होके फैसले किते जांदे है जे फैसले जज्बाती होके होणगे किदां काम चलेगा अज जज्बात कहिंदे है कि लाल किले ते झंडा चलाउणा है कल नूं जज्बात कहणगे कि असी वाइट हाउस से भी झंडा चलाना है जज्बात की तो लिमिट ही कोई नहीं अपने जज्बातों नू संभाल के रखना हुंदा है भरावो मन नीवा मत उच्ची का कॉन्सैप्ट की है मत मेरा दिमाग मेरी अकल मेरा विवेक उच्चा रवे मेरा मन मन कही मेरे इमोशन मेरे जज्बात मेरिया भावनावां थले रहन मेरी मत उच्ची रवे विवेक मंगदे हां असी दीजे बुद्ध विवेका मैनू विवेक होवे मैनू विचार होवे गलत ठीक नू असी परख सकीए वो कहिंदे है जज्बात तो वेखो नौजवानों के भरावो मेरे हो जज्बात जज्बाती होके फैसले लाओगे जज्बात तो कहिंदा कोई फरारी गड्डी लेके जांदा चल मना खोल है जज्बात तो यह कहिंदा पर अकल कहेगी तेरा हक नहीं बनता तू मोटरसाइकिल चला जज्बात ते कहिंदा फलाने दी कोठी बड़ी वड्डी है कब्जा कर लै जज्बात कहिंदा किसी दी धी पैण तुरी जांदी है बांह फड़ लै ये मेरे घर वाली बन जाए जज्बात ते बड़ा कुछ कहिंदे है पर मत उच्ची रखी दी हुंदी है जज्बाती होके फैसला हुण दीप सिद्धू होनी कहिंदे सी जज्बातां नूं किसान आगू समझण किवें समझण अकल नाल कम चलाना पैणा जज्बात ते बड़ा कुछ कहिंदे हुंदे है जज्बाती होके नहीं सोचिया जांदा अकल नाल सोचिया जांदा है एक गल होर मैं कहना चाहुंदा हिस्सों विच ना सोचो समुचता विच सोचीदा सनारियो वेखीदा तुसीं एक हिस्सा वेख्या कि एक नौजवान जगराज सिंह उपर चढ़दा है तारा सिंह वां पिंड दा उपर चढ़ के वो निशान ला दिंदा है वो झंडा ला दिंदा है लाता पर अज दे हालात वेखो दे घर दी इंटरव्यू है मां पिता भैणा नूं लैके अज लिखिया है उहदा सारा परिवार रूपोश हो गया सारा टब्बर निकलिया गया जो बीतदियां ने बाद विच उहनां नूं कौन समझेगा उत्थे 500 बंदा मर जांदा उहनां दे टब्बरां नाल की बीतदी कदे सनारियो भी सोचिया कदे समुचता भी सोची है जे इधर 500 मरदा तां 100 सिपाही मरदा वह फिर साडे नाल की कुछ करदे साडे पंजाब नाल की कुछ करदे कदी असी यह भी सोचिया जज्बाती होके असी गले लेके 47 वाले नूं मारांगे अगले ने एके 47 चलाती वह तो चाहते हैं कि साडा घाण कीता जावे वह तो चाहते हैं कि 70 फिर विछण वह तो चाहते हैं कि फिर काला दौर आवे वह तो चाहते हैं तुसी जज्बाती होके सोचो असी तुहाडा घाण करिए तुहाडा खात्मा करिए यह तो चाहते सी असी क्यों नहीं माण करते कि सारी दुनिया च केसरी झंडा साडा निशान झुल रहा उहदे वास्ते तो पाइप नूं भी तुसी कच्ची लस्सी नाल धोने है उहदे वास्ते एक रिस्पैक्ट करते हैं असी पर आ जिहड़ा कुछ कीता गया उहदे नाल हालात वेखो सच कह रहा मैं किसानी मोर्चे की रीढ़ की हड्डी टुटन वाला काम होया बहुत औखा जोर ला के किसानां नूं इह ली तो लत्थी गड्डी नूं प्रोपर वापस लेके आना पैना किन्ना जोर लगना है किसानां दा सफाइयां दित्तियां जा रही है किन्ने बंदे है जिहड़े दीप सिद्धू दे हक च हो गए भी हाँ जी झंडा किसान जिहड़ा लाना निशान बड़ी वधिया गल होई है अद्धे लोग किसानां दे हक विच भी हैगे है मतलब दुफाड़ ना होवे मैं क्यों नहीं सिगिया भी इन्हां दा मोर्चा दुफाड़ ना हो जाए पर दुफाड़ ते फिर भी हो गया मैं किया सी किसान आगुआं नूं भरावो सानू रोक लिया असी रुक गए पर जिहड़े वाड़ लए है बड़े खतरनाक बंदे है इह जज्बाती है इह बस च आउण वाले नहीं ये तो माड़ी जी गल दे उत्ते लड़ पैंदे है माड़ी जी गल ते भड़क जांदे है तजर्बा करके वेख्या जज्बाती होके नहीं भुपिंदर सिंह दी लाश रख के असी बह सकदे सी करो गिरफ्तार पर जज्बाती होके नहीं सोचिया जांदा हुंदा नहीं भाई जो हो गया इहनूं नजिठणा पैणा है मेरे मगर 150 बंदा लगा है 150,000 लगा है उहनां दे पुत नहीं मरवाउणे अपने घरे बैठो अपनियां स्टेजां छड्डो घरे बैठो अपना नुकसान करवाओ पर लोगों का नुकसान नहीं करवा सकते असी जज्बाती होके नहीं सोचा जाना चाहिए
ਅਸੀਂ ਕੱਲੇ ਦੀਪ ਸਿੱਧੂ ਦੀ ਗੱਲ ਕਿਉਂ ਕਰਦੇ ਆ, ਅਸੀਂ ਉਹਨਾਂ ਲੋਕਾਂ ਵੱਲ ਵੇਖੋ ਜਿਹੜੇ ਕਿੰਨੇ ਪਿਛਲੇ 2 ਮਹੀਨਿਆਂ ਤੋਂ ਕਿਵੇਂ ਮਸਾਲੇ ਲਾ ਕੇ ਨਿਊਜ਼ਾਂ ਬਣਦੀਆਂ ਸੀ। ਦਿੱਲੀ ਦੀ ਧੌਣ ਤੇ ਰੱਖਿਆ ਗੋਡਾ, ਆਹ ਸਟੇਟਮੈਂਟ ਸੁਣ ਕੇ ਦਿੱਲੀ ਨਹੀਂ ਸੌਂ ਸਕਦੀ, ਆਹ ਸੁਣ ਕੇ ਸਰਕਾਰਾਂ, ਇਹ ਕੈਪਸ਼ਨ ਨਿਊਜ਼ ਚੈਨਲਾਂ ਵੱਲੋਂ ਪਾਈ ਗਈ ਹੈ, ਨਿਊਜ਼ਾਂ ਵੱਲੋਂ ਪਾਈ ਗਈ ਹੈ। ਤੇ ਜਣੇ ਖਣੇ ਮੇਰੇ ਵਰਗੇ ਬੰਦੇ ਨੇ ਜਿਹੜਾ ਉਦਣ ਕਿਤੇ ਨਹੀਂ ਦਿਸਿਆ, ਬੜੇ ਢਾਡੀਆਂ ਨੇ, ਬੜੇ ਪ੍ਰਚਾਰਕਾਂ ਨੇ ਵੱਡੀਆਂ ਵੱਡੀਆਂ ਸਟੇਟਮੈਂਟਾਂ ਦਿੱਤੀਆਂ, ਉਹ ਲੋਕਾਂ ਦੇ ਅੰਦਰ ਭਰੀਆਂ ਨਹੀਂ। ਦੀਪ ਸਿੱਧੂ ਇਕੱਲਾ ਨਹੀਂ ਗਿਆ, ਜਿਹੜੇ ਬਾਕੀ ਦੇ ਨੌਜਵਾਨ ਗਏ ਹੈ ਉਹਨਾਂ ਦੇ ਦਿਮਾਗ ਵਿੱਚ ਇਹ ਭਰਿਆ ਕਿੰਨੇ, ਉਹਨਾਂ ਨੇ ਕੀ ਸੁਣਿਆ ਸੀ ਇਹੋ ਜਿਹਾ। ਉਹ ਜਿਹੜੀਆਂ ਪਿਛਲੇ 2 ਮਹੀਨਿਆਂ ਤੋਂ ਤੁਹਾਡੀਆਂ ਚੱਲ ਰਹੀਆਂ ਇੰਟਰਵਿਊ, ਜਣਾ ਖਣਾ ਉਹਦੇ ਬਾਰੇ ਬੋਲ ਰਿਹਾ ਸੀ, ਐ ਕਰਦੇ ਨੇ ਹੁੰਨੇ ਆ, ਐ ਕਰਦੇ ਨੇ ਹੁੰਨੇ ਆ, ਐ ਕਰਦੇ ਨੇ ਹੁੰਨੇ ਆ, ਉਹ ਸਾਰਾ ਕੁਝ ਬੱਚਿਆਂ ਦੇ, ਨੌਜਵਾਨਾਂ ਦੇ, ਵੀਰਾਂ ਦੇ ਦਿਮਾਗ ਵਿੱਚ ਭਰਿਆ ਕਿੰਨੇ। ਕਿਉਂ ਤੋੜ ਤੋੜ ਕੇ, ਤੋੜ ਤੋੜ ਕੇ ਅਸੀਂ ਝੰਡਾ ਚਲਾਣਾ ਹੈ? ਅੱਧਾ ਘੰਟਾ ਝੁੱਲਿਆ ਉਹਨਾਂ ਨੇ ਲਾ ਕੇ, ਪਤਾ ਨੀ ਕਿੱਥੇ ਸਿੱਟਿਆ ਹੋਣਾ ਕੇਸਰੀ ਨਿਸ਼ਾਨ, ਉਹਨਾਂ ਨੇ ਉਸੇ ਵੇਲੇ ਚੜ੍ਹ ਗਏ ਜਾ ਕੇ ਉੱਤੇ। ਇਹਦੇ ਨਾਲ ਸਾਡੀ ਪ੍ਰਾਪਤੀ ਹੋ ਗਈ। ਨਾਲੇ ਭਰਾਵੋ ਮੇਰਿਓ, ਜਿਹੜਾ ਨਾ ਝੰਡੇ ਗੱਡਣੇ ਹੁੰਦੇ ਹੈ, ਜਿਹੜੇ ਲਾਉਣੇ ਹੁੰਦੇ ਹੈ, ਨਿਸ਼ਾਨ ਲਾਉਣੇ ਹੁੰਦੇ ਹੈ, ਉਹ ਹੁੰਦਾ ਕੋਈ ਕੋਈ ਮੋਰਚਾ ਜਿੱਤਿਆ ਜਾਵੇ, ਉੱਥੇ ਬੈਠਿਆ ਜਾਵੇ, ਇੱਕ ਰਾਜ ਕਾਇਮ ਹੁੰਦਾ, ਇੱਕ ਹੁਕਮ ਚੱਲਦਾ, ਉਹ ਸਿਸਟਮ ਹੈ। ਉਹਦੇ ਲਈ ਯਾਰ ਗਰਾਊਂਡ ਤੋਂ ਤੁਸੀਂ ਕੰਮ ਕਰਦੇ, ਜੇ ਦੀਪ ਸਿੱਧੂ ਵਰਗੇ ਗਰੁੱਪ ਨੇ ਜੇ ਲਾਣਾ ਸੀ ਤੇ ਇੱਥੇ ਗਰਾਊਂਡ ਤੋਂ ਕੰਮ ਕਰਦੇ, ਘਰ ਘਰ ਤੋਂ ਕੰਮ ਕਰਦੇ ਕਰਦੇ ਕਰਦੇ, ਜੇ ਝੰਡੇ ਵੱਖਰੇ ਦੀ ਲਾਲ ਕਿਲੇ ਤੇ ਲਾਉਣ ਦੀ ਗੱਲ ਹੈ, ਉਹ ਇੱਕ ਮੂਵਮੈਂਟ ਸੀ, ਇੱਕ ਟਾਈਮ ਹੈ, ਇੱਕ ਸਮਾਂ ਹੈ, ਉਹਦੇ ਲਈ ਮਿਹਨਤ ਕਰਨੀ ਸੀ। ਮਿਹਨਤ ਸਾਰੀ ਕਿਸਾਨਾਂ ਨੇ ਕੀਤੀ ਹੈ, ਮਸਲਾ ਕਿਸਾਨੀ ਦਾ, ਲੋਕ ਕਿਸਾਨੀ ਨਾਲ ਜੁੜੇ ਹੈ, ਤੇ ਅਸੀਂ ਆਪਣੇ ਹੀ ਵਿੱਚ ਘੋੜਾ ਭਜਾ ਲਿਆ, ਆਪਣਾ ਹੀ ਕੰਮ ਸ਼ੁਰੂ ਕਰ ਲਿਆ, ਵਿੱਚ ਆਪਣਾ ਹੀ ਰੌਲਾ ਪਾ ਕੇ ਬਹਿ ਗਏ, ਉਹਦੇ ਵਿੱਚ ਸਾਰੇ ਦਾ ਸਾਰਾ ਸਿਸਟਮ ਹੀ ਬਦਲ ਕੇ ਰੱਖਤਾ। ਨਾਲੇ ਇਹ ਗੱਲ ਸਾਨੂੰ ਚੰਗੀ ਤਰ੍ਹਾਂ ਸਮਝਣੀ ਪਵੇਗੀ, ਜਦੋਂ ਝੰਡੇ ਲਾਉਣੇ ਸੀ ਉਦੋਂ ਨਾ ਲਾਏ ਜਾਣ ਵੱਡੀ ਗਲਤੀ ਹੁੰਦੀ ਹੈ, ਜਦੋਂ ਨਹੀਂ ਲਾਉਣੇ ਸੀ ਉਦੋਂ ਲਾਏ ਜਾਣ ਉਦੋਂ ਵੀ ਵੱਡੀ ਗਲਤੀ ਹੁੰਦੀ ਹੈ। ਇੱਕ ਟਾਈਮ ਸੀ ਸਨ 47 ਦਾ ਜਦੋਂ ਝੰਡਾ ਲੱਗਣਾ ਚਾਹੀਦਾ ਸੀ, ਜਿੱਦਣ ਨਿਸ਼ਾਨ ਲੱਗਣਾ ਚਾਹੀਦਾ ਸੀ, ਜਿੱਦਣ ਗੋਰੇ ਛੱਡ ਕੇ ਗਏ ਹੈ, ਹਿੰਦੁਸਤਾਨ ਪਾਕਿਸਤਾਨ ਬਣਦਾ ਹੈ, ਉਦੋਂ ਉਹਨਾਂ ਨੇ ਕਿਹਾ ਸੀ ਆਪਣਾ ਬਣਾ ਲਓ, ਬੜੇ ਔਖੇ ਹੋਵੋਗੇ ਬਾਅਦ ਵਿੱਚ। ਉਦਣ ਇੱਕ ਮੌਕਾ ਸੀ, ਉਦਣ ਇੱਕ ਟਾਈਮ ਸੀ ਲਾਉਣ ਦਾ, ਉਹਦੇ ਲਾਇਆ ਨਹੀਂ, ਤੇ ਅੱਜ ਟਾਈਮ ਨਹੀਂ ਸੀ ਲਾਉਣ ਦਾ, ਉਦਣ ਨਾ ਲਾਉਣਾ ਗਲਤੀ ਸੀ, 47 ਵਿੱਚ ਨਾ ਲਾਉਣਾ ਸਾਡੀ ਗਲਤੀ ਸੀ, ਤੇ ਅੱਜ ਡੈਮੋਕ੍ਰੈਟਿਕ ਸਿਸਟਮ ਬਣਿਆ ਹੋਇਆ ਪੈਰਾਂ ਤੇ ਹੋ ਗਿਆ ਜਦੋਂ ਭਾਰਤ, ਤੇ ਅੱਜ ਲਾਉਣਾ ਫਿਰ ਸਾਡੀ ਗਲਤੀ ਹੈ। ਸ਼ੁਰੂ ਤੋਂ ਗਰਾਊਂਡ ਤੋਂ ਕੰਮ ਕਰਦੇ, ਆਪਣੀ ਮੂਵਮੈਂਟ ਲੈ ਕੇ ਆਉਂਦੇ, ਗੱਲ ਬਣਦੀ। ਪਰ ਇਹ ਤੇ ਕਿਸੇ ਦੀ ਮੂਵਮੈਂਟ ਸੀ ਯਾਰ, ਕਿਸੇ ਦਾ ਮੋਰਚਾ, ਉਹ ਕਿਸਾਨਾਂ ਦਾ, ਬਜ਼ੁਰਗਾਂ ਦਾ, ਉਹ ਬੁੱਢਿਆਂ ਬਾਬਿਆਂ ਦਾ, ਸਾਡਿਆਂ ਦਾ, ਉਹ ਜਾ ਕੇ ਬੈਠੇ ਸੀ ਉੱਥੇ, ਉਹਨਾਂ ਦੀ ਗੱਲ ਕਿਉਂ ਨਹੀਂ ਸੁਣੀ? ਮੇਰੇ ਵਰਗੇ ਬੰਦੇ ਨੂੰ ਰੋਕਦੇ ਨੇ ਬੰਦਾ, ਮੈਂ ਠੀਕ ਹੈ ਜੀ ਸੱਤ ਬਚਨ, ਮੈਂ ਨਹੀਂ ਜਾਂਦਾ, ਦੱਸੋ ਮੈਂ ਕਰ ਕੀ ਸਕਦਾ, ਮੈਂ ਤੁਹਾਡੇ ਲਈ ਕਰਾਂ ਕੀ? ਮੈਂ ਇੱਥੇ ਬੈਠੇ ਵੀ ਉਹਨਾਂ ਆਗੂਆਂ ਦੀਆਂ ਸਿਫਤਾਂ ਦੇ ਪੁਲ ਬੰਨੇ ਆ, ਅੱਜ ਵੀ ਬੰਨ ਰਿਹਾ, ਮੈਂ ਅੱਜ ਵੀ ਸ਼ਾਬਾਸ਼ ਦੇਣਾ, ਉਹਨਾਂ ਦਾ ਸਤਿਕਾਰ ਕਰਦਾ ਜਿਹੜਾ ਅੱਜ ਵੀ ਰਾਜੇਵਾਲ ਘਰ ਭਰ ਕੇ ਕਹਿੰਦਾ ਉਹ ਤੁਹਾਡੀਆਂ ਅਰਥੀਆਂ ਦੇ ਸਾਥੋਂ, ਤੁਹਾਡੀਆਂ ਅਰਥੀਆਂ ਨੂੰ ਮੋਢੇ ਨਹੀਂ ਦਿੱਤੇ ਜਾਣੇ, ਨੌਜਵਾਨੋ ਸਾਥੋਂ ਨਹੀਂ ਇਹ ਕੰਮ ਹੋਣਾ, ਪੀਸਫੁਲੀ ਤੁਸੀਂ ਰਹਿ ਜਾਓ, ਜਿੱਤ ਕੇ ਵਿਖਾਵਾਂਗੇ ਤੁਹਾਨੂੰ। ਸਰ ਦਬੀਆਂ ਪਈਆਂ ਸੀ ਸਰਕਾਰਾਂ, 3 ਸਾਲ ਲਈ ਉਹਨੂੰ ਪੋਸਟਪੋਨ ਕਰਨ ਨੂੰ ਤਿਆਰ ਹੋ ਗਏ ਸੀ, ਉਹਨਾਂ ਕਾਨੂੰਨਾਂ ਨੂੰ ਮੰਨ ਚੁੱਕੇ ਸੀ, ਸਾਰਾ ਕੁਝ ਨੇੜੇ ਆ ਚੁੱਕਿਆ ਸੀ, ਪਰ ਜਜ਼ਬਾਤੀ ਹੋ ਕੇ ਸੋਚਦੇ ਆ। ਮੇਰੀ ਆਪ ਸਾਰਿਆਂ ਨੂੰ ਹੀ ਬੇਨਤੀ ਹੈ, ਅਸੀਂ ਕਹਿੰਦੇ ਆ RSS ਤਿਆਰ ਕਰਦੀ ਹੈ, ਨਹੀਂ, ਹਾਲਾਤ ਇਹ ਨੇ, ਸਾਡਾ ਖੁਦ ਦਾ ਲਿਟਰੇਚਰ, ਸਾਡੇ ਵਿਦਵਾਨਾਂ ਦਾ ਇੱਦਾਂ ਦਾ ਮਾਇੰਡ ਤਿਆਰ ਹੀ ਇੱਦਾਂ ਹੋ ਜਾਂਦਾ, ਸਾਨੂੰ ਲੜ ਜਾਓ, ਮਰ ਜਾਓ, ਮਾਰ ਦਿਓ, ਤਿਆਰ ਹੀ ਇੱਦਾਂ ਕੀਤਾ ਜਾਂਦਾ। ਇਹ ਚੀਜ਼ਾਂ ਸਾਡੀਆਂ ਕਿਤਾਬਾਂ 'ਚ ਭਰੀਆਂ, ਜਿਨ੍ਹਾਂ ਨੂੰ ਅਸੀਂ ਫਿਲੋਸਫਰ, ਬੁੱਧੀਜੀਵੀ, ਵਿਦਵਾਨ ਕਹਿੰਦੇ ਹਾਂ, ਸਿੱਖ ਹਿਸਟਰੀ ਲਿਖਣ ਵਾਲਿਆਂ ਨੇ ਇੱਦਾਂ ਦੀਆਂ ਗੱਲਾਂ ਲਿਖੀਆਂ। ਮੇਰੇ ਵਰਗਾ ਬੰਦਾ 5-7 ਸਾਲ ਪਹਿਲਾਂ, ਮੈਨੂੰ ਯਾਦ ਹੈ, ਮੈਂ ਕਿਤਾਬਾਂ ਚੱਕਣੀਆਂ ਤੇ 5-7 ਕਿਤਾਬਾਂ ਪੜ੍ਹ ਕੇ ਜਦੋਂ ਮੈਂ ਦੀਵਾਨ ਲਾਉਣਾ, ਮੈਨੂੰ ਕੀ ਪਤਾ ਸੀ ਵੀ ਗੱਲਾਂ ਕਿਹੜੀਆਂ ਨੇ। ਹੁਣ ਮੈਂ ਜਦੋਂ ਉਹਨਾਂ ਦੀਵਾਨਾਂ ਨੂੰ, ਉਹਨਾਂ ਗੱਲਾਂ ਨੂੰ ਸੁਣਦਾ ਤੇ ਸ਼ਰਮ ਆਉਂਦੀ ਹੈ। ਮੈਂ ਨੌਜਵਾਨਾਂ 'ਚ ਭਰ ਕੀ ਰਿਹਾ? ਮੈਂ ਇਹਨਾਂ ਨੂੰ ਮਰਵਾਉਣਾ ਹੈ? ਮੈਂ ਕਿਹੜੇ ਰਾਹ ਤੇ ਤੋਰੀ ਜਾਂਦਾ ਇਹਨਾਂ ਨੂੰ? ਅੱਜ ਸਾਡੇ ਲੋਕਾਂ ਨੂੰ ਸ਼ਾਂਤ ਕਰਨ ਦੀ, ਟਿਕਾਉਣ ਦੀ ਲੋੜ ਸੀ। ਅੱਜ ਵੇਖੋ ਤੁਸੀਂ ਉਹਨਾਂ ਕਿਸਾਨਾਂ ਵੱਲ ਜਿਹੜੇ ਵਾਪਸ ਆਏ ਨੇ, ਕਿੱਡਾ ਵੱਡਾ ਮੈਸੇਜ ਦੁਨੀਆ ਵਿੱਚ ਐਤਕੀ 26 ਦਾ ਜਾਣਾ ਸੀ, ਜਿਹੜਾ ਸਾਰਾ ਹੀ ਮੀਡੀਆ ਦੂਜੇ ਪਾਸੇ ਚਲਿਆ ਗਿਆ, ਇੱਧਰ ਦੀ ਕੋਈ ਨਿਊਜ਼, ਕੋਈ ਖਬਰ ਨਹੀਂ ਆਈ। ਕਿੱਡਾ ਵੱਡਾ ਨੁਕਸਾਨ ਇਹ ਇੱਕ, ਸਿਰਫ ਅਸੀਂ ਜੀ ਝੰਡਾ ਝੁਲਾ ਦਿੱਤਾ,
ਅਸੀਂ ਜੀ ਉੱਥੇ ਪਹੁੰਚ ਗਏ ਸੀ ਟਰੈਕਟਰ ਉਹ ਥੋੜੀਆਂ ਜਿਹੀਆਂ ਵੀਡੀਓ ਉਹਨਾਂ ਨੇ ਕਮਾਤੀਆਂ ਤੇ ਜਜ਼ਬਾਤੀ ਹੋ ਕੇ ਨੌਜਵਾਨ ਜੋ ਅਸੀਂ ਭਰ ਦਿੰਦੇ ਹਾਂ ਦਿਮਾਗ ਵਿੱਚ ਤੇ ਮੈਂ ਕਹਿੰਦਾ ਹਿੱਸਿਆਂ 'ਚ ਨਾ ਸੋਚਿਆ ਕਰੋ ਮੈਂ ਕੱਲ੍ਹ ਮਾਛੀਵਾੜਾ ਸਾਹਿਬ ਗਿਆ ਹਿੱਸੇ ਵਿੱਚ ਸੋਚੋਗੇ ਤੇ ਤੁਹਾਨੂੰ ਲੱਗਣਾ ਹੈ ਇਹ ਤੇ ਕਹਿ ਰਹੇ ਨੇ ਉੱਚਦੇ ਪੀਰ ਨੇ ਗੁਰੂ ਗੋਬਿੰਦ ਸਿੰਘ ਇਹ ਤੇ ਝੂਠ ਹੈ ਪਰ ਜਦੋਂ ਸਮੁੱਚਤਾ 'ਚ ਸੋਚੋਗੇ ਤੇ ਤੁਹਾਨੂੰ ਉਹ ਝੂਠ ਵੀ ਕਈ ਸੱਚਾਂ ਨਾਲੋਂ ਚੰਗਾ ਲੱਗਣਾ ਹੈ ਵੀ ਸਿੰਘਾਂ ਦਾ ਇਰਾਦਾ ਜਿਹੜਾ ਹੈ ਨਾ ਗੁਰੂ ਗੋਬਿੰਦ ਸਿੰਘ ਨੂੰ ਬਾਹਰ ਕੱਢਣ ਦਾ ਇਹ ਝੂਠ ਨਹੀਂ ਇਹ ਸੱਚ ਹੈ ਇਹ ਸੱਚ ਤੋਂ ਵੀ ਪਿਆਰਾ ਸੱਚ ਹੈ ਇਹ ਝੂਠ ਕਾਹਦਾ ਹੈ ਇਰਾਦਾ ਕੀ ਹੈ ਪਿੱਛੇ ਸਮੁੱਚਤਾ 'ਚ ਸੋਚੀਦਾ ਸਨਾਰੀਓ 'ਚ ਸੋਚੀਦਾ ਹਿੱਸਿਆਂ 'ਚ ਨਹੀਂ ਸੋਚੀਦਾ ਤਾਂ ਕਰਕੇ ਭਰਾਵੋ ਅਜੇ ਵੀ ਬਚ ਕੇ ਰਹੋ ਹਜੇ ਵੀ ਕੋਸ਼ਿਸ਼ ਕਰ ਰਹੇ ਹੈ ਸਾਰਾ ਕੁਝ ਲਾਈਨ ਤੇ ਆਵੇ ਪਤਾ ਲੱਗਾ ਬਹੁਤ ਸਾਰੇ ਕਿਸਾਨ ਅਜੇ ਵੀ ਉੱਥੇ ਬੈਠੇ ਹੈ ਪੁਰਾਣੇ ਬੰਦੇ ਜਿਹੜੇ ਉਗਰਾਹਾਂ ਗਰੁੱਪ ਨਾਲ ਜੁੜੇ ਹੈ ਜਾਂ ਇੱਧਰਲੇ ਪਾਸੇ ਬਾਕੀ ਸਿੰਘੂ ਬਾਰਡਰ ਤੇ ਉਹ ਬੰਦੇ ਤੇ ਗਿਣਤੀ ਦੇ ਵਿੱਚ ਉੱਥੇ ਗਏ ਆ ਉਵੇਂ ਹੀ ਬੈਠੇ ਹੈ ਪੁਰਾਣੇ ਉਵੇਂ ਹੀ ਬੈਠੇ ਹੈ ਉਸ ਕਰਕੇ ਤੁਹਾਨੂੰ ਸਭ ਨੂੰ ਬੇਨਤੀ ਹੈ ਉਹਨਾਂ ਨੂੰ ਹੁਣ ਇਹ ਨਾ ਹੋਵੇ ਕਿ ਪਾਣੀ ਉਹੀ ਨਾ ਪਹੁੰਚੇ ਪ੍ਰਸ਼ਾਦਾ ਹੀ ਨਾ ਪਹੁੰਚੇ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਬਜ਼ੁਰਗਾਂ ਨੂੰ ਲੋੜਵੰਦ ਜੋ ਲੋੜਾਂ ਹੈ ਉਹ ਪੂਰੀਆਂ ਕਰਦੇ ਰਹੀਏ ਮੈਂ ਫਿਰ ਦੁਬਾਰਾ ਕਹਿ ਰਿਹਾ ਉਹਨਾਂ ਆਗੂਆਂ ਨੂੰ ਮੈਂ ਜਿਹੜੇ ਸ਼ਾਂਤੀ ਦੀ ਅਪੀਲ ਕਰਦੇ ਰਹੇ ਹੈ ਅਸੀਂ ਸਾਡੀ ਲਕੀਰ ਪੁਜਾਰੀ ਸਿਸਟਮ ਨਾਲ ਹੈ ਸਾਡੀ ਲਕੀਰ ਸਾਡੇ ਧਾਰਮਿਕ ਢਾਂਚੇ ਦੇ ਪੁਜਾਰੀ ਸਿਸਟਮ ਨਾਲ ਹੈ।